नमस्कार, आप देख रहे हैं ग्रेट जम वर्चुअल। मैं पंकज खजूरिया। गुरु गोविंद सिंह जी का जो जन्म दिवस है 5 जनवरी 2022 को मनाया जाएगा, और आज जम्मू के अंदर उनके जन्म दिवस के उपलक्ष्य पे जो है वो नगर कीर्तन निकाला गया। जनवरी को है आज जम्मू के अंदर नगर कीर्तन की एक यात्रा निकाली जा रही है। मेरे साथ इस समय सिख समुदाय के जो हैं वो अनुयायी जुड़ रखे हैं। क्या कहेंगे नगर कीर्तन के उपलक्ष्य सर, क्या कहेंगे? वाहेगुरु जी का खालसा, वाहेगुरु जी की फतेह। 5 जनवरी नू साहिबे कमाल श्री गुरु गोबिंद सिंह जी का जिहड़ा प्रकाश पर्व आ रहा है, उस संदर्भ दे विच आज जिहड़ी है नगर कीर्तन जिहड़ा कढ़िया गया है, और पूरे समूचे भारत दे विच जिहड़ी गुरु नानक लेवा संगत अते वर्ल्ड दे विच जिहड़ी गुरु नानक लेवा संगत है उन्हां नू मुबारक है गुरु नानक गुरु गोबिंद सिंह जी प्रकाश पर्व दी। और वाहिद गुरु गोबिंद सिंह जी एक ऐसे गुरु होए हैं जिन्हां ने अखवाया है, वो आप गुरु हैं ते आप चेले हैं, क्योंकि जिस वक्त अमृत की दात दे रहे सन ते उसले पंज सिंघां नू उन्हां ने कहा सी कि मैं अमृत की दात अदू देंगा जब तुसी शीश दोगे, ते जिसले आप दात लैनी सी ते उन्हां सिंघां ने फिर गुरु साहब नू वचन किते कि असी अपने शीश दे के अमृत की दात ली सी ते तुसी सानू की दोगे। ते समुचे समाज दे विच, समुचे भारत पूरे वर्ल्ड दे विच गुरु गोबिंद सिंह जी तो बड़ा बलिदानी कोई नहीं, क्योंकि उन्होंने अमृत दात लैन वास्ते उसले कहा गया सी कि मैं आने वाले टाइम दे विच पहले तो मैं अपना बाप वारिया, आने वाले टाइम ते मैं अपना पूरा खानदान वार देंगा इस कौम लई और इस कौम की चढ़दी कला वास्ते। इस करके उन्हां दी जिहड़ी लासानी शहादत है वो पूरे समुचे भारत पूरा समुचे वर्ल्ड जिहड़ा वो याद रखता है, और आप सब बढ़ चढ़ के आज दे नगर कीर्तन दे विच भी भाग लो, ते 5 जनवरी नूं जिहड़ा गुरपुरब मनाया जा रहा है उस दे विच भी बढ़ चढ़ के भाग लो। वाहेगुरु जी का खालसा, वाहेगुरु जी की फतेह। अज नगर कीर्तन है उस गुरु महाराज के याद के उस गुरपुरब के, उन्होंने गुरपुरब है जिन्होंने इस अपने पंथ को अपने परिवार को इस इंसानियत के वास्ते कुर्बान करता है। ऐसे गुरु पिता ना ही दुनिया में कदे आए थे ना ही कदे आएंगे, ऐसे गुरु पिता जिन्होंने पंथ को अपने बच्चों सब को एक समझा, अपने 4 पुत्र छोटे छोटे साहबजादे छोटी छोटी उम्र के उन्होंने कुर्बान करते शहीद करवाते, पर बिल्कुल भी ओपन नहीं किया, क्योंकि जो खालसा पंथ है उन्होंने अपने बच्चों वांगू सम्मान दिता, उन्होंने बराबरी दी।
ਠੀਕ ਹੈ ਇਹਨ ਪੁੱਤਰਨ ਕੇ ਸੀਸ ਪੇ ਵਾਰ ਦੀਏ ਸੁਖ ਚਾਰ ਚਾਰ ਮੋਏ ਤੋਂ ਕਿਆ ਹੁਆ ਇਹ ਜੀਵਤ ਕਈ ਆਇਆਦਾਰ ਉਹਨਾਂ ਨੇ ਇਨਸਾਨਾਂ ਤੋਂ ਜ਼ਿੰਦਾ ਰੱਖਣ ਦੇ ਵਾਸਤੇ ਜੋ ਜੋ ਕੁਰਬਾਨੀਆਂ ਕੀਤੀਆਂ ਨੇ ਐਸਾ ਗੁਰੂ ਕਦੇ ਵੀ ਨਹੀਂ ਇਸ ਦੁਨੀਆਂ ਵਿੱਚ ਆਵੇਗਾ ਐਸੀ ਐਸੀ ਜੰਗਾਂ ਲੜੀਆਂ ਨਾ ਕਿ ਜਰ ਜ਼ੋਰ ਉਹਨਾਂ ਜ਼ਮੀਨ ਦੇ ਪਿੱਛੇ ਲੋਕਾਂ ਦੇ ਧਰਮਾਂ ਨੂੰ ਇਨਸਾਨੀਅਤ ਨੂੰ ਬਚਾਉਣ ਦੇ ਵਾਸਤੇ ਉਹਨਾਂ ਨੇ ਆਪਣੀ ਕੁਰਬਾਨੀਆਂ ਕੀਤੀਆਂ ਨੇ ਐਸੇ ਗੁਰੂ ਪਿਤਾ ਨੂੰ ਮੇਰਾ ਸਾਥ ਨਮਨ ਹੈ ਪਰ ਅਸੀਂ ਸਾਰਿਆਂ ਨੂੰ ਮੇਰੀ ਇਹੀ ਰਿਕੁਐਸਟ ਹੈ ਕਿ ਵੱਧ ਚੜ੍ਹ ਕੇ ਨਗਰ ਕੀਰਤਨ ਦੇ ਵਿੱਚ ਪਾਸ ਲੈਣ ਅਤੇ ਐਸੇ ਗੁਰੂ ਪਿਤਾ ਦੇ ਜਿਹੜੇ ਸਿਖਾਏ ਹੋਏ ਮਾਰਗ 'ਤੇ ਚੱਲਣ ਬਸ ਇੰਨੀ ਮੇਰੀ ਬੇਨਤੀ ਔਰ ਇਨਸਾਨੀਅਤ ਦੀ ਸੇਵਾ ਕਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 5 ਜਨਵਰੀ ਕੋ ਗੁਰੂ ਗੋਬਿੰਦ ਸਿੰਘ ਜੀ ਕਾ ਜਨਮ ਦਿਵਸ ਹੈ ਔਰ ਉਸੀ ਉਪਲਕਸ਼ ਪੇ ਆਹ ਜੋ ਹੈ ਜੰਮੂ ਸ਼ਹਿਰ ਕੇ ਅੰਦਰ ਨਗਰ ਕੀਰਤਨ ਨਿਕਾਲਾ ਗਿਆ ਮੇਰੇ ਸਾਥ ਅਵਤਾਰ ਸਿੰਘ ਖਾਲਸਾ ਜੀ ਹੈ ਸਰ ਕਿਆ ਕਹਿਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜੋ 5 ਤਰੀਕ ਨੂੰ ਨਗਰ ਕੀਰਤਨ ਆ ਰਿਹਾ ਹੈ ਉਸ ਦੇ ਉਪਲਕਸ਼ ਵਿੱਚ ਜੰਮੂ ਵਿੱਚ ਇੱਕ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ ਜਿਸ ਵਿੱਚ ਇਹ ਗੁਰੂ ਗੋਬਿੰਦ ਸਿੰਘ ਦਾ ਸਾਂਝਾ ਉਪਦੇਸ਼ ਖੱਤਰੀ ਬ੍ਰਾਹਮਣ ਸ਼ੂਦਰ ਵੈਸ਼ ਉਪਦੇਸ਼ ਤੋਂ ਵਰਨਾ ਕੋ ਸਾਂਝਾ ਦਾ ਸੰਦੇਸ਼ ਲੈ ਕੇ ਅਸੀਂ ਰੋਡ 'ਤੇ ਨਿਕਲੇ ਹਾਂ ਔਰ ਪੂਰੀ ਮਾਨਤਾ ਕੇ ਦੁਆਈ ਦਿੰਦੇ ਹਾਂ ਕਿ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਈ ਹੋਈ ਮਾਨਤਾ ਨੂੰ ਬਣਾ ਕੇ ਰੱਖੋ ਔਰ ਤਾਂ ਕਿ ਅਸੀਂ ਮਾਨਤਾ ਵਿੱਚ ਰਹਿ ਕੇ ਆਪਣੇ ਦੇਸ਼ ਨੂੰ ਆਪਣੇ ਕੌਮ ਨੂੰ ਅੱਗੇ ਬਣਾ ਸਕੀਏ 5 ਤਰੀਕ ਨੂੰ ਜੋ ਵੱਡਾ ਦੀਵਾਨ ਸਜੇਗਾ ਸਮੂਹ ਸੰਗਤਾਂ ਨੂੰ ਬੇਨਤੀ ਕਰਦਾ ਉਸ ਦੀਵਾਨ ਵਿਖਾ ਦਿਆਂ ਪਰ ਅੱਜ ਸਾਡੇ ਪਾਸ ਕੌਮ ਦੇ ਨੌਜਵਾਨ ਪ੍ਰਚਾਰਕ ਬੜੇ ਜੁਝਾਰੂ ਪ੍ਰਚਾਰਕ ਸਰ ਹਰਜਿੰਦਰ ਸਿੰਘ ਜੀ ਮਾਝੀ ਆਏ ਹੋਏ ਨੇ ਉਹਨਾਂ ਨੇ ਇਤਿਹਾਸ ਸੁਣਾਇਆ ਸੰਗਤਾਂ ਨੂੰ ਅੱਗੇ ਵੀ ਸੁਣਾਉਣਗੇ ਮੈਂ ਤੁਹਾਡੇ ਚੈਨਲ ਰਾਹੀਂ ਇਹ ਮੈਸੇਜ ਦੇਣਾ ਚਾਹੁੰਦਾ ਸੂਰੀ ਮਾਨਵਤਾ ਨੂੰ ਔਰ ਖਾਸ ਕਰਕੇ ਸਿੱਖ ਸੰਗਤ ਨੂੰ ਕਿ 5 ਤਰੀਕ ਨੂੰ ਗੁਰੂ ਸਾਹਿਬ ਦਾ ਪ੍ਰਕਾਸ਼ ਪੁਰਬ ਜੋ ਆ ਰਿਹਾ ਇਸ ਨੂੰ ਬੜੀ ਚੜ੍ਹਦੀ ਕਲਾ ਵਿੱਚ ਮਨਾਇਆ ਜਾਏ ਜੋ ਕਿ ਮੂੰਹ ਨਾਲ ਲਿਖੇ ਕ੍ਰਿਕਟ 2003 ਦੇ ਮੁਤਾਬਕ ਮਨਾਇਆ ਜਾ ਰਿਹਾ ਇਹਨੇ ਇੱਕ ਅੱਖਰ ਪ੍ਰਵਾਨ ਕਰਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਗੱਲ ਹੈ ਕਿ ਅੱਜ ਗੁਰੂ ਗੋਬਿੰਦ ਸਿੰਘ ਜੀ 10ਵੇਂ ਪਾਤਸ਼ਾਹ ਸਾਹਿਬ ਜਿਹੜੀ ਗੁਰੂ ਗੋਬਿੰਦ ਸਿੰਘ ਦੇ ਪ੍ਰਕਾਸ਼ ਉਤਸਵ ਦੇ ਵਿੱਚ ਇਹ ਨਗਰ ਕੀਰਤਨ ਜਿਹੜਾ ਨਿਕਾਲਿਆ ਜਾ ਰਿਹਾ ਪੂਰੀ ਜੰਮੂ ਕਸ਼ਮੀਰ ਦੀ ਸੰਗਤ ਦੀ ਤਰਫੋਂ ਪੂਰੇ ਜੰਮੂ ਕਸ਼ਮੀਰ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਅਤੇ ਨਾਲ ਉਹਦੇ ਕਹਿੰਦੇ ਕਿ ਜੰਮੂ ਕਸ਼ਮੀਰ ਅੰਦਰ ਸੁੱਖ ਅਤੇ ਸ਼ਾਂਤੀ ਬਣੀ ਰਹੇ ਉਤਸਵ ਕੇ ਉਪਲਕਸ਼ ਪੇ ਜੰਮੂ ਕੇ ਅੰਦਰ ਆਜ ਜੋ ਨਗਰ ਕੀਰਤਨ ਨਿਕਾਲਾ ਗਿਆ ਜੇ ਨਗਰ ਕੀਰਤਨ ਚਾਂਦ ਨਗਰ ਗੁਰਦੁਆਰਾ ਸੇ ਲੈ ਕੇ ਇਸ ਸਮੇਂ ਨਾਨਕ ਨਗਰ ਗੁਰਦੁਆਰਾ ਹੈ ਜਹਾਂ ਤੱਕ ਨਿਕਾਲਾ ਗਿਆ ਔਰ ਅਗਰ ਆਪ ਦੇਖ ਸਕੇ ਤਾਂ ਕਿਸ ਤਰੀਕੇ ਸੇ ਸੰਗਤ ਯਹਾਂ ਪੇ ਆ ਰਹੀ ਹੈ ਨਗਰ ਕੀਰਤਨ ਮੇ ਭੀੜ ਉਮੜ ਰਹੀ ਹੈ ਆਸਥਾ ਕੋ ਲੈ ਕੇ ਔਰ ਆਪਣੀ ਇਸੀ ਆਸਥਾ ਕੇ ਚਲਤੇ ਆਜ ਜੋ ਹੈ ਸੰਗਤ ਨੇ ਬੜ ਚੜ ਕਰ ਨਗਰ ਕੀਰਤਨ ਮੇ ਹਿੱਸਾ ਲਿਆ।